ਭਾਜੀ ਇੱਕ ਕੰਮ ਕਰੋ, ਮੈਂ ਤਾਂ ਪੈਸੇ ਵਟਾ ਲਿਆ, ਆਹ 4000 ਰੁਪਇਆ ਹੋਰ ਵਟਾਉਣਾ ਬੈਂਕ ਚੋਂ। ਯਾਰ ਇਹ ਤੋਂ ਵੱਧ ਕੇ ਵਟਾਉਂਦੇ ਨੀ ਗੇ, ਤੁਸੀਂ ਵਟਾਇਓ ਜਾ ਕੇ। ਚਾਹ ਪੀ ਲਈ, ਚਾਹ ਬਾਅਦ ਚੋਂ ਪੀ ਲਈ ਭਰਾਵਾ, ਚਾਹ ਕਿਹੜਾ ਬਾਅਦ ਲੱਭਣੀ, ਪੈਸੇ ਨੀ ਲੱਭਦੇ ਬਾਅਦ ਚੋਂ। ਜਾ ਜਾ ਕੇ ਜਲਦੀ ਜਾ, ਜਲਦੀ ਚਾਹ ਮੈਂ ਪੀ ਲੈਂਦਾ। ਚਾਹ ਵਿੱਚ ਕਿਹੜੀ ਰਹਿ ਗਈ ਆ ਯਾਰ, ਟਾਈਮ ਤਾਂ ਬੜਾ ਹੋਗਾ, 3 ਵੱਜ ਗਏ, 3:30 ਹੋ ਚੱਲੇ ਆ, ਸ਼ਾਮ ਦਾ ਟਾਈਮ ਹੋ ਚੱਲਾ, ਭਾਈ ਹਾਲ ਤੱਕ ਨਹੀਂ ਆਇਆ। ਉਧਰ ਭਾਬੀ ਆ, ਉਹ ਮੂੰਹ ਫਲਾਈ ਬੈਠੀ ਆ, ਬੈਗ ਚੱਕ ਕੇ ਉਹ ਤੁਰਨ ਫਿਰਦੀ ਆ, ਨਿਆਣ ਨਿਆਣੇ ਵੀ ਤਿਆਰ ਕੀਤੇ ਹੋਏ ਆ ਘਰੇ। ਯਾਰ ਪਤਾ ਨੀ ਸਰਕਾਰ ਦਾ ਦਿਮਾਗ ਕਿੱਦਾਂ ਦਾ ਵਾ, ਹੁਣ ਤਾਂ ਭਾਈ ਵੀ ਨਹੀਂ ਆਇਆ, ਪਤਾ ਨੀ ਕਿਆ ਕਰੀ ਜਾਂਦੇ ਆ। ਆ ਕੀ ਕੱਲ ਉਡਾ ਕੇ ਲਿਆਊਗਾ, ਕਿਉਂ ਅੱਜ ਕੀ ਹੋਇਆ? ਭਾਜੀ ਯਾਰ ਮੈਂ ਲੈਣ ਦੇ ਵਿੱਚ ਲੱਗਾ ਵਾ। ਅੱਛਾ, ਜਦੋਂ ਲੈਣ ਲਾ ਕੇ ਗਈ ਆ, ਫੇਰ ਜੀ ਆਈਡੀ ਲੈ ਕੇ ਆਉ ਆਪਦੀ। ਮੈਂ ਲੈਣ ਚੋਂ ਨਿਕਲ ਕੇ ਆਈਡੀ ਲੈ ਕੇ ਆਇਆ ਵਾਂ। ਅੱਛਾ, ਦੁਬਾਰਾ ਜਦੋਂ ਲੈਣ ਲੱਗੀ ਆ, ਉੱਥੇ ਪਹੁੰਚਿਆ ਵਾਂ ਲੈਣ ਦੇ ਵਿੱਚ, ਨੰਬਰ ਮੇਰਾ ਆਇਆ ਵਾ, ਉਹ ਕਹਿਣ ਡਏ ਆ ਜੀ ਕੈਸ਼ ਮੁੱਕ ਗਿਆ ਵਾ। ਆਦੀ ਹੋ ਗਈ ਯਾਰ ਇਹਨਾਂ ਦੀ, ਹੱਦੋਂ ਵੱਧ ਹੋ ਗਈ ਆ। ਉਧਰ ਭਾਬੀ ਚੱਲੀ ਆ, ਬੈਗ ਚੱਕ ਕੇ ਬਾਹਰ ਚਲੇ ਗਈ। ਉਹ ਤਾਂ ਬਾਹਰ ਚਲੇ ਗਈ, ਇਹ ਸਾਰੇ ਮੋਦੀ ਦੇ ਪਵਾੜੇ ਆ, ਮੋਦੀ ਦੇ ਇਹ। ਮੈਨੂੰ ਲੱਗਦਾ ਆਪਦੀ ਇਹਦੀ ਘਰ ਵਾਲੀ ਹੈ ਨੀ ਗੀ, ਇਹਨੇ ਸਾਡੀਆਂ ਵੀ ਨੀ ਰਹਿਣ ਦੇਣੀਆਂ ਹੈਗੀਆਂ।